और की मसला है थानू आराम नहीं आती चल आराम नाल सो जाओ ओए समझ आराम नाल सो जाओ ए गल नहीं मनदी हेलो हेलो ਤੁਸੀਂ ਘਰ ਨਹੀਂ ਆਣਾ मैं फिल्म देख रहा ਫਿਲਮ ਬਾਰੇ ਚ ਵੇਖੋ ਤੇ ਘਰ ਆ ਕੇ ਬੱਚਿਆਂ ਦਾ ਤਮਾਸ਼ਾ ਵੇਖੋ ਲੜੀ ਜਾਂਦੇ ਨਾ ਸੌਂਦੇ ਨਾ ਸੌਣ ਦਿੰਦੇ अच्छा मैं आ रहा ਜਲਦੀ ਆ ਜਾਓ फिल्म बड़ी चोटी दी लगी खड़ी है और ਤੁਹਾਨੂੰ आराम नहीं आता है मेरी फिल्म जो खराब की थी अब मैं सुल्तान राय की फिल्म देखते पे आप खुद सुल्तान राय बड़ा खराब हो और तुसी मेरी बर्बादी कर दी थी आज मैं फिल्म पे नहीं जाता मैं था सामने बस हो जाओ ਤੁਸੀਂ चल और चल चुप साजो और मैं देखा ना कि मैं बात करके निकल सारी सारी फिल्म खराब कर छड़ी हाय हाय कैसा सुल्तान राय का शाट है ਅਸੀਂ भी आखिर जगह जगह का पानी पीता है ये हर रात इंजे करे थी आए मैनू ही करना बाला नू वेखना है ਇਹਦਾ मैं पता किवें करा ਇਹਦੇ जी हुण मैं पिछे जावां हो सकता कोई रौला बच जाए पहले ਇਹਦੇ भिरावां नू सदे सा ਉਹਦੇ भिरावां नू विखाई सा भाई आ आपदी भैन दा हालात देख लो ਉਹ ही मुकसन ते मैं ही मुकसा ਇਹਦੇ नाल है चलो हुण आज मैं चुप करके साहब मैं मगर नहीं जाना हाँ सही तो बात अस्सलाम वालेकुम वालेकुम सलाम ਕੀ ਹਾਲ ਹੈ ਜਰਾ बिस्मिल्लाह साजरे साडा इधे आ बहुत साडा तो बनवाइया होया वाह, वाह। साडी अदा वाली जगह होया अदब वाली अदब ते जेड़ा जगह है ना अदब ते आज साजरे अदब रगड़ी जा पे ने मेरा मेरा क्यों होया की है ते आज साजरे नमाज में या साजरे पड़ी गई है का नमाज है ना मैं हर रात नींदरा नहीं आती नींदरा मेरी पांडिया भैर उड़ा चढ़ी साडी बहन तेरी नींदरा उड़ा तेरिया भैड़ा एक भैन के तू हां मेरे घर जेड़ी हेक के हां उसे हिक के मेरी नींद उड़ाई हुई उस दिन वाकया की है मेरी बहन तू बिरावन सादला हां गल बड़ी है कोई है मतलब गैरत वाली गल इज्जतदार ਅਸੀਂ ਆ ਇਜ਼तदार ਬੰਦੇ ਤੁਸੀਂ ਆਈ ਮੈਨੂੰ ਭੈਣ ਦਿੱਤੀ ਬਈ ਆ ਸਾਡੀ ਭੈਣ ਨੂੰ ਬਸਾਏ ਹਾਂ ਤੁਹਾਡੀ ਜੋ ਭੈਣ ਕੀਤਾ ਮੈਂ ਤੁਹਾਨੂੰ ਤਰਿਆ ਬਿਰਾਵਲ ਦੱਸੇਦਾ ਸਾਦੇ ਕਰੀ ਸਾਡੀ ਭੈਣ ਵਰਗੀ ਆਈ ਇੱਥੇ ਕਾਈ ਵੀ ਥੀ ਨਾ ਸਾਡੀ ਭੈਣ 5 ਵਕਤ ਦੀ ਨਮਾਜ਼ ਐਨ ਕੁਰਾਨ ਸ਼ਰੀਫ ਦੀ ਹਾਫਿਜ਼ ਜੰਮੀ ਤੇ ਨਮਾਜ਼ੀ ਕੁਰਾਨ ਸ਼ਰੀਫ ਦੇ ਉੱਤੇ ਬੈਠੀ ਹੁੰਦੀ ਹੈ ਤੂੰ ਮੈਂ ਹੁਣੇ ਬਿਰਾਵਾਂ ਨੂੰ ਸਦੇਨਾ ਹੁਣੇ ਗੱਲ ਦਾ ਪਤਾ ਲੱਗ ਜਾਂਦਾ ਤੂੰ ਸਾਦੇ ਕਰੀ ਬਿਰਾਵਾਂ ਮੈਂ ਹੁਣੇ ਬਿਰਾਵਾਂ ਨੂੰ ਸਦੇਨਾ ਜੰਮੀ ਨਾਲ ਤੂੰ ਉੱਥੋਂ ਆ ਗਿਆ ਉਲਾਮਾ ਲਾ ਕੇ ਹੁਣੇ ਮੈਂ ਰੱਖਦਾ ਹੀ ਨਹੀਂ ਮੈਂ ਹੁਣੇ ਸਾਧ ਲੈਣਾ ਰੱਖਦਾ ਹੀ ਨਹੀਂ ਇੱਥੇ ਵੱਲ ਯਾਰ ਦੀ ਲੋਦੀ
ਉਹਦਾ ਭਾਜੀ ਆ ਨਾ अस्सलाम वालेकुम ਆ ਸਾਜਰੇ ਆਇਆ ਬੈਠਾ ਨੇ ਆਪਣਾ ਬਣਵਈਆ खैर होवे ਪੁੱਛ ਲੋ ਕਿਵੇਂ ਆਇਆ ਬੈਠਾ ਨੇ ਧੰਮੀ ਨੂਰ ਪੀਰ ਦੇ ਵੇਲੇ ਨਾਲ ਸੁੱਤਾ ਉਠਿੰਦਾ ਏ ਤੁਹਾਡੀਆਂ ਇਹ ਗੱਲਾਂ ਜਿਹੜੀਆਂ ਨਾ ਇਹ ਗੱਲਾਂ ਤੁਹਾਡੀਆਂ ਮੈਂ ਤੁਹਾਡੀਆਂ ਗੱਲਾਂ ਨਹੀਂ ਸੁਣਨਾ ਤੁਸੀਂ ਮੇਰੀ ਗੱਲ ਸੁਣੋ ਤੁਹਾਡੀਆਂ ਮੈਂ ਕੋਈ ਨਹੀਂ ਸੁਣਨੀ ਅੱਜ चलो भाऊ आप दी सुना खैर थे धम्मी धम्मी नाल साडे बूहे ते आ गई हैं ਗੱਲ ਇਹ ਹਾਂ ਮੈਨੂੰ ਗੱਲ ਕਰੇ ਦੀ ਬਾਕੀ ਸ਼ਰਮ ਨਹੀਂ ਆਉਂਦਾ ਕਿਉਂਕਿ ਤੁਹਾਡੀ ਭੈਣ ਹੋਈ ਹਾਂ ਕੱਲੀ ਤੁਹਾਡੀ ਭੈਣ ਹੀ ਨਹੀਂ ਹੂੰ ਮੇਰੀ ਵੀ ਇੱਜ਼ਤ ਹੈ बिल्कुल एवें ਹੈ एवें गल है। ਬਸ ਸਹੀ ਜਦੋਂ ਤੁਸੀਂ ਪਰਨਾ ਦਿੱਤੀ ਆਏ ਨਾ जी हाँ ਮੇਰੇ ਕੋਲ ਆ ਗਈ ਤਾਂ ਮੇਰੀ ਇੱਜ਼ਤ ਹੋ बिल्कुल एवें हक दी गल है ਹੈ जी हाँ ਤੇ ਤੁਹਾਨੂੰ ਮਹਿਸੂਸ ਹੋ ਸੀ ਸਹੀ ਥੋੜਾ ਜਿਹਾ ਕਿਉਂਕਿ ਬਿਰਾ ਭੈਣਾਂ ਦੀਆਂ ਗੱਲਾਂ ਮਹਿਸੂਸ ਕਰੇ ਤੇ ਹਾਂ ਹਾਂ ਤੇ ਗੱਲ ਕੀ ਹੈ ਤੂੰ ਹੁਣ ਵਿਚਲੀ ਗੱਲ ਤਾਂ ਸਾਨੂੰ ਦੱਸ ਜਿਹੜਾ ਗੱਲ ਦਾ ਵਿੱਚ ਗੱਲ ਬੜੀ ਖਲੀ ਹੈ ਤੈਨੂੰ ਘੋਟੂ ਕਿਉਂ ਪੰਦਾ ਪਿਆ ਤੇ ਘੋਟ ਕਿਉਂ ਭਰੀ ਜਾਣਾ ਮੈਨੂੰ ਸ਼ਰਮ ਤੋਂ ਮੇਰਾ ਜਿਹੜਾ ਨਾ ਸ਼ਰਮ ਤੋਂ ਮੇਰਾ ਰੂਹ ਬੁੜਿਆ ਕਲਾ ਮੈਂ ਕੀ ਕਰਾਂ मेरा भणवैया तू बुझारता ना पा जेड़ी गाल करन आया ना तू खोल के कर ते सन दस भाई ए प्रॉब्लम है ए परेशानी है ए तुहाडी बहन ए काम कीता ए नहीं सु कीता सानू खोल के गाल कर भाऊ तू टेंशन ना लो अगर साडी बहन कोल कोई ऐसा ऐब होया ते असी ओंदा हल आप करसां तू सानू खोल के गल दस टेंशन नहीं लेनी मेरा सोहना बिरा ਜਿਹੜੇ ਮੇਰੇ ਵਿਰਾ ਗੱਲ ਕਰਦੇ ਭੈਣ ਨਾ ਹਾਂ ਉਵਾ ਗੱਲ ਕਾ ਖੋਲ ਕੇ ਤੂੰ ਗੱਲ ਕਰ ਸੰਗ ਕੋਈ ਨਾ ਤੇ ਝੱਕ ਕੋਈ ਨਾ जी हाँ ਜਿਹੜੀ ਗੱਲ ਕਰਨੀ ਖੋਲ ਕੇ ਕਰ ਤੂੰ ਗੱਲ ਇਹ ਤੋਤਾ ਹਾਂ ਸ਼ਰਮ ਹੀ ਆਉਂਦਾ ਹੈ। ਹੂੰ, ਸ਼ਰਮ ਵਰਗੀ ਗੱਲ ਵੀ ਹੋਈ ਸ਼ਰਮ ਵਰਗੀ ਹਾਂ ਸਿਆਣੇ ਸਾਡੇ ਵੱਡ ਕੇ ਆਉਂਦੇ ਹੁੰਦੇ ਆਣ ਬਈ ਅੱਖੀ ਨਾਲ ਵੇਖੋ ਤੇ ਕੰਨਾਂ ਨਾਲ ਸੁਣੋ बिल्कुल एवें ਇਵੇਂ ਗੱਲ बिल्कुल सही आंदन सियाने ਇੰਨਾ ਕੰਨਾਂ ਨਾਲ ਸੁਣਿਆ ਤੇ ਅੱਖੀ ਨਾਲ ਵੇਖਿਆ ਕੀ ਦਸੇਂਦਾ ਮੈਂ ਆਂਦਾ ਹੂੰ ਬਈ ਉਹਨੂੰ ਪਤਾ ਹੈ ਵੀ ਮੇਰਾ ਘਰ ਵਾਲਾ ਫਿਲਮਾਂ ਦਾ ਸ਼ੌਕੀਨ ਹੈ ਫਿਲਮਾਂ ਮੈਂ ਬਹਿਣਾ ਜਿਹੜੀ ਗੱਲ ਹੋਵੇ ਉਹ ਸਾਨੂੰ ਪਤਾ ਸ਼ੁਰੂ ਤੋਂ ਤੂੰ ਆਦੀ ਹਾਂ ਫਿਲਮਾਂ ਦਾ ਜਦੋਂ ਮੈਂ ਫਿਲਮ ਵੇਖ ਤੇ ਹਟਿਆ ਨਾ ਘਰ ਹਾਂ ਮੈਂ ਸਾਂ ਗਿਆ 10:30 ਵਜੇ ਉੱਠੀ ਖਲੋਤੀ ਕੀ ਤਾਂ 10:30 ਵਜੇ ਅੱਛਾ ਉੱਠੀ ਖਲੋਤੀ ਮੋਬਾਈਲ ਹੱਥ 'ਚ ਮੈਂ ਸਾਰਾ ਕੁਝ ਵੇਖਦਾ ਪਿਆ ਹੂੰ ਇਹ ਵੇਖ ਅੱਖੀ ਡਿੱਠੇ ਦੀ ਗੱਲ ਹੈ ਜੀ ਆ ਜੀ ਆ। ਮੇਰੇ ਤੇ ਐਂ ਹੀ ਕਰੇ ਸੀ ਬਈ ਸਾਇਆ ਤੱਕ ਗਿਆ ਜਾਂ ਜਾਗਦਾ ਐਂ ਕਰਕੇ ਨਿਕਲ ਜਾਂਦੀ ਪਤਾ ਨਹੀਂ ਕਿਹੜੇ ਗੈਰ ਮਾਰਾ ਮੁਝਾ ਮਿਲਦੀ ਬਈ ਤੂੰ ਤੇ ਕੁਛ ਹੈ ਉਹਨੂੰ ਹੈਂ? तू ते तन्नू काशा ही नहीं ਤੇ ਜਿਹੜਾ ਮੇਰੇ ਨਾਲ ਧੋਖਾ ਕਰ ਜਾਵੇ ਦੁੱਖ ਲੱਗਦਾ ਜਾਂ ਨਹੀਂ ਲੱਗਦਾ ਇਹ ਬਾਤ ਨਹੀਂ ਕਰਿਆ ਪਤਾ ਨਹੀਂ ਕਿਹੜੇ ਗੈਰ ਮਾਰਮ ਨੂੰ ਮਿਲਣ ਜਾਂਦੀ ਇਹ ਨਹੀਂ ਇਹ ਹੋਣ ਦੀ ਗੱਲ ਨਹੀਂ ਪੈ ਕਰਦਾ ਮੈਂ ਤਾਂ ਅੱਗੇ ਗੁੱਟੀ ਬਤਾਇਆ ਨਾ ਮੈਂ ਕਿਹਾ ਬਿਰਾ ਵਾਦਾ ਲੁਕਾਰ ਨਹੀਂ ਤਾਂ ਜੇ ਇਹ ਰੋਕ ਗਈ ਤਾਂ ਮੈਂ ਕਿਹਾ ਮੁੰਨਾ ਗੱਲ ਕਰੇ ਤਾਂ ਉਹ ਰੁਕੀ ਨਹੀਂ ਪੂਰਾ ਮਹੀਨਾ ਹੋ ਗਿਆ ਮੇਰਾ ਬਿਰਾ ਪੂਰਾ ਮਹੀਨਾ ਹੋ ਗਿਆ ਉਹਦੀ ਇਹ ਹਰਕਤ ਮੈਨੂੰ ਸਵਾਜ ਆਉਣਾ ਆਇਆ ਕਰਨਾ ਤੇ ਮੋਬਾਈਲ ਚਾ ਕੇ ਅੱਲਾ ਬੇਲਿਓ ਭਾਉ ਗੱਲ ਸੁਣ ਮੇਰੀ ਅਸੀਂ ਤੇਰੀ ਦਿਲੋਂ ਇੱਜ਼ਤ ਕਰਨੇ ਅਤੇ ਬੜਵਈਆ ਜੂਆ ਬਿਲਕੁਲ ਅਗਰ ਇਹ ਗੱਲ ਹੋਈ ਤੇਰੀ ਗਲਤ ਹਾਂ ठीक है ना हाँ। तेरा की हाल है बोल ਤੁਹਾਡੇ ਹੱਥੋਂ ਸੇ ठीक है ਚੂਣੇ ਮੇਰੇ ਹੋ पक्की ਜੇ गल ਗਲਤ ਗੱਲ ਤੇ ਹੋਈ ਸਹੀ ਤੇ ਤੁਸੀਂ ਕੀ ਕਰੇ ਸੋ जो गल चोर की है। सजा सानू तू देवे ਗੱਲ ਇਹ ਹੈ ਤੂੰ ਹੁਣ ਇਸ ਤਰ੍ਹਾਂ ਕਰੋ ਹਾਂ। ਜਿਹੜਾ ਟਾਈਮ ਤੂੰ ਵੇ ਪਿਆਂਦਾ ਵੀ ਇਸ ਟਾਈਮ ਹੋਵੇ ਉੱਠੀ ਜਾਂਦੀ ਹਾਂ ਸਾਨੂੰ ਤੂੰ ਉਹ ਟਾਈਮ ਦੱਸੋ ਤੇ ਸਾਨੂੰ ਤੂੰ ਉਸ ਟਾਈਮ ਤੇ ਅਸੀਂ ਉਸਾਂ ਤੇ ਅਸੀਂ ਆਪ ਵਿਕਸਾਏ ਤੇ ਮੁੜ ਵੇਖੀ ਹੁੰਦਾ ਕੀ ਮੈਂ ਉਸ ਟਾਈਮ ਤੇ ਤੁਹਾਨੂੰ ਆਪ ਲਾ ਜਾਤਾ ਬਹੁਤ ਇੱਥੇ ਬਹੁਤ ਵੇਖੋ ਮੁੜ ਵੇਖੀ ਅਸੀਂ ਕਰਦੇ ਕੀ ਆ ਹਾਂ ਮੁੜ ਵੇਖੀ ਅਸੀਂ ਕਰਦੇ ਕੀ ਆ डांगा कुआड़ियां असो दा सिर ला छुड़े सा ते डांगा जी ही आ। एडी एडी डांगो से हिक्के डांग नाल साडी बहन इस दुनिया तो खत्म ਅਸਾਂ ਪਤਾ ਹੀ ਇਸ ਬੈਣ ਨੂੰ ਕਿਹੜਿਆ ਲਾਡਾ ਨਾਲ ਸਾਂਭਿਆ ਤੇ ਮੁੜ ਕੋਈ ਫਿਰ- ਨਾ ਪਾਇਆ ਨੂੰ ਸਾਂਭਿਆ ਮੈਨੂੰ ਆਖਿਆ ਬਈ ਮੈਂ ਅੱਖੀ ਨਾਲ ਵੇਖਿਆ ਮੈਂ ਪਿਆ ਨਾ ਤੂੰ ਵੇਖ ਲਵੀਂ ਇਸ ਗੱਲ ਦਾ ਤੈਨੂੰ ਅਸੀਂ ਮੁੱਲ ਖੱਤ ਦਿਸਾ ਹੈ ਤੈਨੂੰ ਪਤਾ ਲੱਗ ਜਾਸੇ ਮਿੱਤਰੇ ਬਿਰਾਵਾਂ ਦੀ ਭੈਣ ਆਈ ਤੇ ਉਹਨਾਂ ਬਿਰਾਵਾਂ ਕੀ ਕੀਤਾ बिल्कुल ਮੈਂ ਤੁਹਾਨੂੰ ਲਾ ਜਾਤਾ ਉੱਤੇ ਲਾ ਜਾ ਸਾਨੂੰ ਤੂੰ ਅਸੀਂ ਯਕੀਨ नहीं हो करेंदे जिन्ने तक अखी नाल ना विखा हाँ जी। तेरे ते सी किवें मान हाँ। जाइए ਜਿਹੜੇ ਟਾਈਮ ਉਠਿੰਦੀ ਹੈ ਨਾ हाँ ਮੈਂ ਉਸੇ ਟਾਈਮ ਤੁਹਾਨੂੰ ਲਾ ਜਾ ਠੀਕ ਹੈ ਅਸੀਂ ਤਿਆਰ ਆ ਜਿਹੜੇ ਟਾਈਮ ਉਹ ਰਾਤ ਨੂੰ ਠਿੰਦੀ ਤੂੰ ਸਾਨੂੰ ਲੈ ਕੇ ਜਾਵੀਂ ਤੇ ਮੁੜ ਤੋਂ ਵੇਖ ਲੈ ਜ਼ਰਾ ਜਾਗਦੇ ਰਵਿਆ ਇਹ ਨਹੀਂ ਬਈ ਸਾਂ ਜਵਿਆ ਬਗੈਰ ਤਾਂ ਮੈਂ ਪਿਆ ਨਾ ਅਸੀਂ नहीं समझे ते तू आवन दी कार कहो खबरदार हां भूतना ਜਿਹੜਾ ਆਪਣਾ ਵੱਡਾ ਭਰਾ ਹੈ ਨਾ ਤੋਤਾ हां ਬਹੁ ਉਤਾਵਲਾ ਹੋ ਜਾਂਦਾ ਹੈ। जी आ ਮਿੰਟਾਂ ਸਕਿੰਟਾਂ 'ਚ ਬਦਲ ਜਾਂਦੀ ਇਤਨੀ ਕਾਵੜ ਹੁੰਦਾ ਜੀ ਤੇ ਬਹਰਹਾਲ ਅੱਲਾ ਹੀ ਖੈਰ ਕਰੇ ਸੀ ਯਾਰ ਮੈਨੂੰ ਤਾਂ ਪਰੇਸ਼ਾਨੀ ਬੜੀ ਲੱਗੀ ਬੈਠੀ ਹੈ केई ਇਹ ਆ ਜਿਹੜੀ ਆਪਣੇ ਬਣਵਈਆ ਆਪਣੇ ਘਰ ਆ ਕੇ ਗੱਲ ਦੱਸ ਗਿਆ ਉਸੇ ਗੱਲ ਦੀ ਟੈਨਸ਼ਨ ਲੱਗੀ ਬੈਠੀ ਹੈ अच्छा ਹਾਂ टेंशन लवन दी जरूरत ही नहीं ਉਹ ਕਿਵੇਂ अगर वो बुरी है ना ਹਾਂ अखी नाल असा वेखना है हम्म। असा एनो दे डकरे करे सा है ना हम्म। पिछली नस्ल याद करे सी ਬਿਲਕੁਲ ਤੂੰ ਸਹੀ ਆਖਿਆ
ਇੱਥੇ ਬਹਿ ਜਾਓ ਤੁਹਾਨੂੰ ਤੁਹਾਡੇ ਚ ਗੈਰਤ ਹੋਣੀ ਚਾਹੀਦੀ ਕਿਉਂਕਿ ਤੁਹਾਡੀ ਭੈਣ ਹੈ ਉਹ ਮੇਰੀ ਤਾਂ ਸਮਾਣੀ ਹੈ ਨਾ ਤੇ ਤੁਹਾਡੀ ਭੈਣ ਹੈ ਇੱਥੇ ਮੱਛਰਾਂ ਚ ਪਾਓ ਇੱਥੇ ਕੋਟ ਕਿਰਲੀਆਂ ਹੀ ਨਿਕਲ ਫਿਰ ਮੱਛਰਾਂ ਡੱਡਾ ਯਾਰ ਜਾ ਨਿਕਲਦੇ ਇੱਥੇ ਬਹਿ ਜਾਓ ਜਿਸ ਲੋ ਨਿਕਲ ਸੀ ਮੈਂ ਤੁਹਾਨੂੰ ਦੱਸਿਆ ਤੇ ਇੰਜ ਪਾ ਜਵੇ ਆਪ ਜਿਵੇਂ ਕੁੱਤੇ ਗੋਜਰੀ ਨੂੰ ਪਾਉਂਦੇ ਹੈ ਗੱਲ ਸੁਣ ਤੂੰ ਕੀਤੀ ਗੱਲ ਗੈਰਤ ਦੀ ਤੂੰ ਮੇਰੀ ਗੈਰਤ ਨੂੰ ਤੂੰ ਜਾਣਦਾ ਹੀ ਨਹੀਂ ਕੀ ਕਰ ਰਿਹਾ ਸੀ ਤੂੰ ਬੈਠ ਦਾ ਮੈਂ ਤੂੰ ਮੈਨੇ ਕਰ ਮੌਕੇ ਤੇ ਵਿਖਾ ਅਗਰ ਉਹਦਾ ਮੈਂ ਟੋਟੇ ਨਾ ਕੀਤੇ ਤੇ ਮੈਨੂੰ ਭੂਤਰਾ ਕਾ ਆਖਣਾ ਸ਼ੇਰ ਲੱਗਾ ਤੂੰ ਦੱਸ ਮੈਂ ਉਹਦੀਆਂ ਲੱਤਾਂ ਨਾ ਵੱਟਾਂ ਹਾਂ ਤਾਂ ਮੈਨੂੰ ਖਬਰਦਾਰ ਕਰ ਰੱਖਣਾ ਮੈਂ ਉਹਦੀਆਂ ਲੱਤਾਂ ਵੱਢਣੀਆਂ ਲੱਤਾਂ ਹਾਂ ਤੂੰ ਇਹਨੂੰ ਨਹੀਂ ਜਾਣਨਾ ਹੈ ਮੰਨਿਆ ਤੂੰ ਮੈਨੂੰ ਨਹੀਂ ਜਾਣਨਾ ਤੂੰ ਕੀ ਕਰ ਰਹੀ ਅੱਜ ਤੂੰ ਮੈਨੂੰ ਵਿਖਾ ਸੇ ਹਾਂ। ਅੱਜ ਤੂੰ ਮੈਨੂੰ ਵੇਖਣ ਦੇ ਹਾਂ। ਜੀ ਅੱਜ ਮੈਂ ਉਸ ਬੈਣ ਦਾ ਗਾਲ ਨਾ ਰਾਹ ਛੱਡਿਆ ਤਾਂ ਮੋੜ ਮੈਨੂੰ ਤੋਤਾ ਨਾ ਆਖੀ ਪਿਆ ਦਿਖਾ ਤੂੰ ਵਾਸੇ ਸਾਨੂੰ ਪਤਾ ਲੱਗੇ ਮੈਂ ਤੁਹਾਨੂੰ ਆਪਣੀ ਗੈਰਤ ਦੱਸਾਂ ਇਸ ਬੈਣ ਨੂੰ ਜੇ ਮੈਂ ਤੁਹਾਡੀ ਭੈਣ ਨੂੰ ਬਲਦੇ ਤਦੂਰ ਚ ਨਾ ਸੱਟਾਂ ਤੇ ਉਹਦੇ ਕੋਲੇ ਨਾ ਕਰਾਂ ਉਹਨੂੰ ਰੇੜੀ ਦੇ ਉੱਤੇ ਪਾ ਕੇ ਉਹਦੇ ਕੋਲੇ ਕਰਕੇ ਤੇ ਨਾ ਲੋਕਾਂ ਨੂੰ ਆਖਾਂ ਸਿੰਗਾੜੇ ਲਾ ਲਓ ਸਿੰਗਾੜੇ ਮੈਨੂੰ ਅੱਗ ਲਾਉਣੀ ਹੈ ਅੱਗ ਤੁਸੀਂ ਪਤਾ ਕੀ ਕਰਨਾ ਹਾਂ ਇੱਥੇ ਬਹਿ ਜਾਓ ਭਾਵੇਂ ਇੱਥੇ ਮਕੌੜੇ ਵਾਲੀ ਖੋਡ ਹੋਵੇ ਤੇ ਭਾਵੇਂ ਚੂਹਿਆਂ ਵਾਲੀ ਇੱਥੇ ਬਹਿਓ ਜਿਸ ਲਈ ਉਹ ਨਿਕਲ ਸੀ ਉਹ ਮੈਂ ਤੁਹਾਨੂੰ ਉੱਤੇ ਲੈ ਜਾਸਾਂ ਬਹਿ ਜਾ ਬੈਠੇ ਆ ਤੂੰ ਸਾਨੂੰ ਦਿਖਾ ਸਾਡੀ ਗੈਰਤ ਨੂੰ ਤੂੰ ਨਹੀਂ ਜਾਣਦਾ ਅਸੀਂ ਮਕੌੜੇ ਨਾਲ ਮੁਕਾਬਲਾ ਕਰਕੇ ਬੈਣ ਕੋ ਜਾਵਾਂਗੇ ਅਸੀਂ ਨੀਤ ਕੇ ਆਏ ਆ ਮੈਨੂੰ ਪਤਾ ਤੁਹਾਡੇ ਚ ਗੈਰਤ ਬੜੀ ਹੈ ਇਨਸ਼ਾਅੱਲਾ ਤਾਲਾ ਅੱਜ ਤੈਨੂੰ ਸੋਰ ਲੱਗ ਜਾ ਜਾਂ ਅੱਜ ਤੁਹਾਡੀ ਭੈਣ ਦਾ ਸੀ ਤੇ ਜਾਂ ਮੋੜ ਤੁਹਾਡੀ ਬੜਵਈਆ ਤੁਹਾਡਾ ਨਾ ਤੈਨੂੰ ਅੱਜ ਖਬਰਾਂ ਲੱਗ ਜਾਸੇ ਨਾ ਇੱਥੇ ਹੀ ਬੈਠੇ ਰਵੇ ਅੱਖ ਮੇਰੇ ਚ ਹੋਵੇ ਠੀਕ ਹੈ ਹੈ ਠੀਕ ਹੈ ਫਿਰ ਕਾਵੜ ਛੜ ਕਾਵੜ ਜਲਦੀ ਦੱਸ ਸਾਨੂੰ ਤੂੰ ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀ ਆਪਦੀ ਉਮਰ ਹੀ ਵੇਖ ਲਓ ਬੱਚਿਆਂ ਵਾਲੀ ਵੇਖ ਤੁਸੀਂ ਬੱਚੇ ਥੋੜੇ ਹੋ ਕਿਉਂ ਕੀ ਹੈ ਮੇਰੀ ਉਮਰ ਨੂੰ ਉਹ ਮੈਂ ਫਿਲਮਾਂ ਵੇਖਣਾ ਤੇ ਵਿੱਚ ਆਸੀਆ ਨੂੰ ਵੇਖਣਾ ਅੰਜੁਮਨ ਨੂੰ ਵੇਖਣਾ ਮੁਸਤਫਾ ਕੁਰੈਸ਼ੀ ਨੂੰ ਉਹ ਵੀ ਹੁਣ ਵੇਖਣਾ ਤੇ ਮੈਂ ਤੇ ਜਵਾਨ ਹੋ ਜਾਣਾ ਤੇ ਮੈਂ ਫਿਲਮੀ ਐਕਟਰ ਬਣ ਸਕਦਾ ਜੇ ਮੈਂ ਬਣਾ ਤਾਂ ਉਹ ਵੀ ਹੁਣ ਬੁੱਢੀਆਂ ਹੋ ਗਈਆਂ ਤੁਸੀਂ ਬੁੱਢੇ ਹੋ ਗਏ ਵੇਖੋ ਉਮਰ ਨੂੰ ਵੇਖੋ ਉਮਰ ਟਾਈਮ ਨਾਲ ਲਾ ਕੇ ਸੋ ਗਏ ਕਰੋ ਤੁਸੀਂ ਕਿਹਦੇ ਉਮਰਾਂ ਅੱਛਾ ਮੇਰੀ ਉਮਰ ਠੀਕ ਹੈ ਤੂੰ ਮੈਨੂੰ ਸਮਝ ਨਹੀਂ ਹੈ ਨਾ ਹਾਂ ਬਸ ਇਹ ਤੂੰ ਮੈਨੂੰ ਸਵਾਉ ਹੈ ਹਯਾਤੀ ਹੋ ਹਯਾਤੀ ਬਸ ਹੈ ਪਵਨਾ ਆ ਤੁਸੀਂ ਸੋ ਜਾਓ ਹਾਂ ਤੇ तेरी तो आदत बड़ी खाली तो मैंने संभावना नहीं मैं समझना कोई बोला नहीं फाल समझना मैं तो मैंने संभावना ना हाँ तो सो जाओ आराम ਨਾਲ ए आ मैं समझना पे तो तू अपना काम कर बस ठीक सो जा तू भी सो जा बस होना मैं तेरे बिरावान भी खाई ना
ਆ ਮਾਰਕਾ ਗੈਰਤਾ ਨੇ ਬਿਰਾ ਸੁੱਤੇ ਪਏ ਨੇ ਭੈਣ ਭਾਵੇਂ ਸਰਗੋ ਦਾ ਟਾਪ ਗਈ ਹੋਵੇ ਲੈ ਖਵਾਨਾ ਤੇ ਆ ਜਿਹੜਾ ਦਾ ਮੈਂ ਗਿੱਟ ਫਿਰ ਲਾਨਤ ਨੇ ਸਵੀਟਰ ਲਾਨਤ ਨੇ ਉਹ ਚੋਂਡ ਤਾਂ ਰੱਬੀ ਤਰੱਕੀ ਹੋਈ ਹੈ ਤੁਸੀਂ ਵੀ ਤਰਕਾਈ ਕਰ ਲਿਓ ਲੈ ਦਿਲਾਂ ਉਹ ਗਿਆ ਤਾਂ ਕਿਦੇ ਹੋਇਆ ਕੀ ਹੋਇਆ ਕੀ ਕਿਦੇ ਹੋਈ ਇਹ ਹੋਇਆ ਜਿਹੜਾ ਤੁਹਾਡੇ ਨਾਲ ਹੋਇਆ ਹੋਇਆ ਕਿਦੇ ਸਾਹ ਗਿਆ ਹੈ ਕਿਦੇ ਆਓ ਮੇਰੇ ਚੱਲ या अल्लाह मेरे घर जो दुख तकलीफ है दूर कर दे। या अल्लाह मेरे खावन दे ने जो गलत फहमियां नो दूर हो दिया कर दे। या अल्लाह उन्हें नेक राह ते ला दे। या अल्लाह तो कोई अच्छा कारोबार करा दे। या अल्लाह उन्हें सीधे राह ते ले आ। या अल्लाह मेरे घर नो खुशहाल बना दे। या अल्लाह साडे कोल जो गलतियां होई उन्हें माफ कर दे। या अल्लाह मेरी तौबा है मेरी अल्लाह। या अल्लाह अपने हबीब दे सदके मैनू माफ फरमा दे मैनू माफ कर दे मेरे मौला मेरा गंदा सहन मैं सोचता सा कि अपने यार नूं मिलन जांदी ते ओह तां नमाज़ां पढ़दी ते तेरे नां दी नमाज़ां पढ़ रही है मेरे मौला माफ कर दे मैनू माफ कर दे मेरे मौला तुहाडे अगों ही मैं माफ़ी मंगना मैनू माफ कर दिओ कि मेरा गंदा सहन आई ते मैं तुहाडे कन भरे मैनू अपने रब दे वास्ते मैनू माफ कर दो मैनू माफ कर दो मैनू माफ कर दो आइंदा वास्ते मैं कोई फिल्म शिलम नहीं वेखागा या अल्लाह मैनू 5 वक्त का नमाजी बना दे जिस तरह मेरी औरत है अल्लाह ताला सारे बंदे दी इस तरह औरत बनाए या अल्लाह मेरी तौबा मेरे अल्लाह मेरी तौबा या अल्लाह मेरी तौबा।